ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨ ਆ, ਪਿੰਡ ਆਪਣਾ ਘੱਗਾ ਜੀ। ਤੇ ਆਪਾਂ ਵੱਡਾ ਟਰੈਕਟਰ ਲਿਆ ਸੀ ਜੌਂਡੀਅਰ 50-50 ਤੇ ਆਪਣੇ ਕੋਲ ਪੁਰਾਣੇ ਸੀਗੇ ਕਲਟੀਵੇਟਰ ਸਪਰਿੰਗਾਂ ਵਾਲੇ। ਉਹ ਆਪਾਂ ਨੂੰ ਬਾਈ 'ਚ ਬਹੁਤ ਜ਼ਿਆਦਾ ਦਿੱਕਤ ਕਰਦੇ ਸੀਗੇ। ਇਸ ਕਰਕੇ ਆਪਾਂ ਬਾਈਆਂ ਤੋਂ ਪਾਤੜਾਂ ਤੋਂ JS ਵਾਲਿਆਂ ਦੇ ਬਣਵਾਏ ਨੇ ਕਲਟੀਵੇਟਰ 11 ਦੇ ਬਿਨ ਸਪਰਿੰਗ ਵਾਲੇ। ਬਾਈਆਂ ਦਾ ਕੰਮ ਬਹੁਤ ਵਧੀਆ ਬਾਈ ਬਣਾਉਂਦੇ ਨੇ, ਹੈਰੋ ਹੂਰੋ ਸਾਰਾ ਕੁਛ, ਰੂਟਾਵੇਟਰ ਬਹੁਤ ਵਧੀਆ ਬਣਾਉਂਦੇ ਨੇ ਬਾਈ। ਸਾਡੇ ਪਿੰਡ ਘੱਟੋ ਘੱਟ ਘੱਗੇ 'ਚ ਬਹੁਤ ਜ਼ਿਆਦਾ ਇਹਨਾਂ ਦਾ ਆਪਣਾ ਸਮਾਨ ਵਿਕਦਾ। ਬਸ ਧੰਨਵਾਦ। ਆਪਣੇ ਪਿੰਡ ਆਪਣੇ ਗੁਆਂਢੀਆਂ ਨੇ 13 ਦੇ ਹੱਲ ਲਏ ਸੀਗੇ, ਉਹਨਾਂ ਨੂੰ ਦੇਖ ਕੇ ਆਪਾਂ ਬਾਈਆਂ ਕੋਲ ਆਏ ਤੇ ਬਾਈਆਂ ਨੇ ਬਹੁਤ ਵਧੀਆ ਆਪਣਾ ਆਦਰ ਮਾਣ ਕਰਿਆ। ਤੇ ਬਾਕੀ ਧੰਨਵਾਦ ਜੀ। ਹਾਂ ਜੀ।